ਲੋਕੀ ਕਹਿ ਦਿੰਦੇ ਆ ਜੀ ਬੜੀ ਐਵੇਂ ਤੇ ਮਿਹਨਤ ਨਹੀਂ ਹੁੰਦੀ। ਦੇਖੋ ਕਿੱਡੀ ਜ਼ਿਆਦਾ ਮਿਹਨਤ ਹੁੰਦੀ ਹੈ, ਕਈ ਮਰਹਲਿਆਂ ਦੇ ਵਿੱਚੋਂ ਮਿੱਟੀ ਗੁਜ਼ਰ ਕੇ ਤੇ ਫਿਰ ਮਿੱਟੀ ਦੇ ਭਾਂਡੇ ਬਣਾਉਣ ਤੱਕ ਪਹੁੰਚਦੀ ਆ। ਤੇ ਲੋਕੀ ਕਹਿ ਦਿੰਦੇ ਲਓ ਜੀ ਇਹ ਤੇ ਐਡੇ ਸਸਤੇ ਭਾਂਡੇ ਆ ਜੀ, ਇਹ ਐਡੇ ਸਸਤੇ ਹੋਣੇ ਚਾਹੀਦੇ ਆ ਜੀ। ਇਹ ਨਹੀਂ ਪਤਾ ਇਹ ਫਕਤ ਮਿੱਟੀ ਦੇ ਭਾਂਡੇ, ਇਹਨਾਂ ਦੇ ਉੱਤੇ ਕਿੰਨੀ ਜ਼ਿਆਦਾ ਮਿਹਨਤ ਹੁੰਦੀ ਆ, ਫਿਰ ਜਾ ਕੇ ਤੇ ਕਿਤੇ ਭਾਂਡੇ ਬਣਾਉਣ ਦਾ ਮਰਹਲਾ ਆਉਂਦਾ ਵਾ। ਆ ਦੇਖੋ ਤੁਹਾਡੇ ਸਾਹਮਣੇ ਬਾਬਾ ਜੀ ਆ ਮਿੱਟੀ ਨੂੰ ਗੁੰਨਦੇ ਪਏ ਆ, ਇਹਨੂੰ ਬਿਲਕੁਲ ਜਿੱਦਾਂ ਆਟਾ ਗੁੰਨੀਦਾ ਵਾ ਉਹ ਉਸੇ ਹਿਸਾਬ ਨਾਲ ਇਹਨਾਂ ਨੇ ਇਹਨੂੰ ਗੁੰਨਿਆ ਵਾ। ਤੇ ਬੜੀ ਮਿਹਨਤ ਕਰਦੇ ਨੇ ਬਾਬਾ ਜੀ, ਇੰਨੀ ਇਹਨਾਂ ਦੀ ਮਾਸ਼ਾਅੱਲਾ ਉਮਰ ਹੋ ਗਈ ਆ ਤੇ ਫਿਰ ਵੀ ਲੇਕਿਨ ਇਹ ਆ ਕਿ ਬੜੇ ਮਿਹਨਤੀ ਬੰਦੇ ਨੇ ਤੇ ਮਿਹਨਤ ਤੋਂ ਜੀ ਨਹੀਂ ਚੁਰਾਉਂਦੇ, ਆਪਣੇ ਵੱਡਕਿਆਂ ਤੋਂ ਇਹ ਕੰਮ ਕਰਨ ਦੇ ਨੇ। ਲਓ ਜੀ ਆ ਪੇੜਾ ਜਿਹਾ ਤਿਆਰ ਹੋ ਗਿਆ ਜੀ ਮਿੱਟੀ ਦਾ। ਇਹ ਮਸ਼ੀਨ ਨੂੰ ਬਾਬਾ ਜੀ ਕੀ ਕਹਿੰਦੇ ਨੇ? ਇਹਨੂੰ ਆ ਜਿਹੜੀ ਮਸ਼ੀਨ ਦੇ ਉੱਤੇ ਸੀ ਚਾਕੂ ਆ ਹੈ। ਅੱਛਾ ਚਾਕੂ, ਥੱਲੇ ਬੈਰਿੰਗ ਲੱਗੇ ਆ। ਅੱਛਾ ਆਹੋ ਇਹ ਚਾਕੂ ਆ ਹੈ। ਕੋਈ ਸ਼ਾਨ ਜੰਗਲ ਦੀ ਮਿੱਟੀ ਕੋ ਮਾਰਨ ਦਾ ਚਾਕੂ। ਪੜ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁल्लाह ਸੱਲੱਲਾਹੁ ਅਲੈਹਿ ਵਸੱਲਮ। ਜੰਗਲ ਦੀ ਮਿੱਟੀ ਕੋ ਮਾਰਨ ਦਾ ਚੱਕ, ਪੜ ਲਾ ਇਲਾਹਾ ਇਲੱਲਾਹ ਮੁਹੰਮਦ ਰਸੂਲੁल्लाह ਸੱਲੱਲਾਹੁ ਅਲੈਹਿ। ਮਾਸ਼ਾਅੱਲਾ ਜੀ ਮਾਸ਼ਾਅੱਲਾ, ਬੜੀ ਗੱਲ ਆ ਬਾਬਾ ਜੀ। ਜੰਗਲ ਦੀ ਮਿੱਟੀ ਆ ਕੋ ਮਾਰਨ ਦਾ ਚਾਕੂ ਆ। ਅੱਛਾ ਇਹ ਮਿੱਟੀ ਜਿਹੜੀ ਹੁੰਦੀ ਹੈ ਕੋਈ ਖਾਸ ਮਿੱਟੀ ਹੁੰਦੀ ਹੈ ਜਿੱਦਾਂ ਮਿੱਟੀ ਖਾਸ? ਅੱਛਾ ਇਹਨੂੰ ਕੀ ਕਹਿੰਦੇ ਇਸ ਮਿੱਟੀ ਨੂੰ? ਮਿੱਟੀ ਸਪੈਸ਼ਲ ਮਿੱਟੀ ਹੈ ਇਹ, ਯਾਨੀ ਕਿ ਚੀਕਣੀ ਮਿੱਟੀ ਨੂੰ ਕਹਿੰਦੇ? ਚੀਕਣੀ ਦਾ ਬਈ ਥੱਲੇ ਸਭ ਮਿੱਟੀਆਂ। ਹਾਂ ਸਾਰਿਆਂ ਨੂੰ ਜਿਹੜੀ ਵਧੀਆ ਮਿੱਟੀ ਹੁੰਦੀ ਉਹ ਚੀਕਣੀ ਮਿੱਟੀ ਹੁੰਦੀ ਆ। ਚੀਕਣੀ ਹੈ ਇਹ ਸਭ ਥੱਲੇ ਆ ਹੁਣ ਜਿੰਨੀ ਮਰਜ਼ੀ ਦੀ ਆ। ਇਹ ਚਾਕ ਦੇ ਵਿੱਚ ਨਾ ਇੱਕ ਸਰਾਖ ਬਣਿਆ ਵਾ ਤੇ ਬਾਬਾ ਜੀ ਉਹਦੇ ਵਿੱਚ ਸੋਟੀ ਜਿਹੀ ਰੱਖਦੇ ਨੇ ਤੇ ਉਹਦੇ ਨਾਲ ਫਿਰ ਇਹਨੂੰ ਘੁਮਾ ਕੇ ਤੇ ਫਿਰ ਆਪਣਾ ਬਰਤਨ ਤਿਆਰ ਕਰਦੇ ਨੇ। ਇਹ ਦੇਖੋ ਹੁਣ ਤੁਹਾਡੇ ਸਾਹਮਣੇ ਬਾਬਾ ਜੀ ਬਰਤਨ ਤਿਆਰ ਕਰ ਰਹੇ ਆ। ਇਹ ਦੇਖ ਲਓ ਮਿੱਟੀ ਦੇ ਹਲਕੇ ਫੁਲਕੇ ਯਾਨੀ ਬਰਤਨ ਵੀ ਤਿਆਰ ਕਰਨ ਲਈ ਕਿੱਡੀ ਮਿਹਨਤ ਕਰਨੀ ਪੈਂਦੀ ਆ। ਵਾਹ ਜੀ ਵਾਹ, ਬੜੇ ਤਰੀਕੇ ਨਾਲ ਬਾਬਾ ਜੀ ਤਿਆਰ ਕਰ ਰਹੇ ਆ ਜੀ ਮਾਸ਼ਾਅੱਲਾ। ਇਹਨਾਂ ਦਾ ਬੜਾ ਤਜਰਬਾ ਵਾ, ਬਚਪਨ ਤੋਂ ਤਿਆਰ ਕਰਨ ਦੇ ਨੇ। ਆ ਜਿਹੜੀ ਕਿਨਾਰੀ ਬਣ ਗਈ ਆ, ਹਾਂਜੀ ਇਹਦੇ ਥੱਲੇ ਚੂੜੀ ਨੂੰ ਉੱਤੇ ਨਾ ਬਟਨ ਚੂੜੀ ਮੂੰਹ ਬੰਨ ਦੇਣਾ ਆ। ਅੱਛਾ ਹਾਂ ਜਿਹੜੀ ਨਾ ਆ ਕਿਨਾਰੀ ਬਣ ਗਈ ਆ, ਹਾਂਜੀ ਹਾਂਜੀ ਇਹ ਮੂੰਹ ਤੇ ਚੂੜੀਆਂ ਥੱਲੇ ਨੂੰ ਉੱਤੇ ਮੂੰਹ ਘੁੱਟ ਲੈਣਾ ਆ। ਅੱਛਾ ਹਾਂ ਇਦਾਂ। ਇਹ ਨਾਲ ਬਾਬਾ ਜੀ ਨਾ ਪਾਣੀ ਵੀ ਲਾ ਰਹੇ ਆ ਮਿੱਟੀ ਦੇ ਨਾਲ ਤੇ ਬੜੇ ਤਰੀਕੇ ਤੇ ਬੜੇ ਸਲੀਕੇ ਨਾਲ ਕੰਮ ਕਰ ਰਹੇ ਆ। ਦੇਖ ਲਓ ਜੀ ਪਾਣੀ ਲਈ ਤਾਂ ਮਿੱਟੀ ਛੋਟੀ ਹੋ ਗਈ, ਹੱਥ ਤਲ ਕੇ ਤੇ ਮਿੱਟੀ ਤੁਰੀ ਜਾਂਦੀ ਪਰ ਪਾਣੀ ਲਾਉਣ ਨਾਲ ਫਿਰ ਉਹ ਵਾਵਾ ਸਫਾਈ ਵੀ ਆ ਜਾਂਦੀ ਤੇ ਉਹ ਮਿੱਟੀ ਵੀ ਤੁਰੀ ਰਹਿੰਦੀ ਆ। ਹਾਂ ਜੀ ਨਾ ਪਾਣੀ ਲਾਈਏ ਤੇ ਇਹਨੇ ਟੁੱਟ ਜਾਣੇ, ਕੱਖ ਵੀ ਨਹੀਂ ਬਣਨਾ ਹੈਗਾ। ਇਹ ਪਾਣੀ ਹੱਥ ਤੇ ਲਗਾਉਂਦੀ ਤੇ ਮਿੱਟੀ ਚਲ ਕੇ ਦੀ ਮੋਰੇ। ਹਾਂਜੀ ਇਹ ਹੁੱਕੇ ਦੀ ਚਿਲਮ ਤੁਸੀਂ ਤਿਆਰ ਕੀਤੀ? ਹਾਂਜੀ ਹਾਂਜੀ ਹੁੱਕੇ ਦੀ ਚਿਲਮ। ਵਾਹ ਜੀ ਵਾਹ, ਹੁੱਕੇ ਦੀ ਚਿਲਮ। ਲਓ ਜੀ ਲਓ ਜੀ ਆ ਹੁੱਕੇ ਦੀ ਚਿਲਮ ਤਿਆਰ ਹੋ ਗਈ ਆ ਜੀ। ਆ ਸਾਹਮਣੇ ਦੇਖੋ ਜੀ। ਹੋਰ ਬਣਾ ਲੈਣੀ ਮੈਂ ਕੰਮ ਤੇ ਤਾਂ ਪਕਾ ਜਾਂਦਾ ਹੈ। ਇਹ ਜਦੋਂ ਆ ਚਾਕ ਆਸਤਾ ਹੋ ਜਾਂਦਾ ਵਾ ਤੇ ਇਹਨੂੰ ਫਿਰ ਸੋਟੀ ਉਸ ਮੋਰੀ ਦੇ ਵਿੱਚ ਪਾ ਕੇ ਨਾ ਤੇ ਫਿਰ ਉਹਨੂੰ ਦੁਬਾਰਾ ਘੁਮਾਉਂਦੇ ਆ।
ਪੂਰਾ ਚਾਹ ਫਿਰ ਵਿੱਚ ਵੜਦਾ ਆ। ਹਾਂ ਉਹ ਫਿਰ ਤੇਜ਼ ਹੋ ਜਾਂਦਾ। ਹਾਂ ਤੇਜ਼ ਹੋ ਕੇ ਭਾਂਡਾ ਬਣਨਾ ਆ, ਹਾਂ। ਮੱਠੇ 'ਚ ਨਹੀਂ ਬਣਨਾ ਹੈਗਾ। ਵਾਹ ਜੀ ਵਾਹ, ਬੜੀ ਗੱਲ ਆ ਜੀ, ਬੜੀ ਫਨਕਾਰੀ ਨਾਲ ਇਹ ਕੰਮ ਹੋ ਰਿਹਾ ਜੀ, ਬੜੀ ਮਹਾਰਤ ਆ ਬਾਬਾ ਜੀ ਦੇ ਹੱਥਾਂ ਵਿੱਚ। ਇਹ ਕਿਨਾਰੀ ਤਿਆਰ ਕਰਨ ਲਈ ਆ ਮਾੜੀ ਛੋਟੀ ਜਿਹੀ ਸੋਟੀ ਲਾਉਂਦੇ ਨੇ ਨਾ। ਕਾਨਾ ਲਾਈ ਹਾਂ ਹਾਂ ਅੱਛਾ ਕਾਨਾ ਵਾ ਇਹ। ਕਾਨੇ ਨਾਲ ਸੀ ਲੱਗਣੀ, ਚੌਕੀ ਲੱਗਦੀ। ਤੇ ਆ ਜਿਹੜਾ ਵਾ ਕਾਨਾ ਇੱਕ ਤੁਸੀਂ ਵਿੱਚ ਦੇਤਾ ਇਹ ਸਰਾਖ ਕਰਨ ਲਈ। ਹਾਂ ਲੈ ਹੁਣ ਦੱਸ। ਇਹ ਜਦੋਂ ਤਿਆਰ ਹੋ ਜਾਂਦਾ ਫਿਰ ਥੱਲੇ ਉਹ ਧਾਗੇ ਜੇ ਨਾਲ ਉਹ ਲਾ ਲੈਂਦੇ ਨੇ। ਹਾਂ ਜੀ ਧਾਗੇ ਨੇ ਕੱਟਣੀ ਹੈ। ਹਾਂ ਹੁਣ ਦੱਸੋ ਤੁਸੀਂ ਗੱਲਾਂ ਬਣਾਉਣਾ ਇਹਦਾ ਪਿਆਲਾ ਬਣਾ ਦੇਵਾਂ? ਇਹਦਾ ਗੱਲਾਂ ਬਣਾਵਾਂ ਜਾਂ ਪਿਆਲਾ ਬਣਾਵਾਂ? ਇਹਦਾ ਆਹੋ ਇਹਦਾ ਗੱਲਾ ਬਣਾਓ। ਹਾਂ ਕਿਉਂ ਆ ਮਿੱਟੀ ਥੋੜੀ ਜਿਹੀ ਚਰਮਨੀ ਬਣਦੀ। ਹਾਂ ਮਿੱਟੀ ਥੋੜੀ ਜਿਹੀ ਚਰਮਨੀ ਬਣਨੀ। ਇਹ ਵੀ ਬੜੀ ਹਿੰਮਤ ਆ ਤੁਹਾਡੀ, ਤੁਸੀਂ ਇਸ ਉਮਰ ਵਿੱਚ ਇੰਨਾ ਕੰਮ ਕਰਦੇ ਹੋ। ਜੀ ਕਿਤੇ ਗੇੜਾ ਰਹੀਏ ਨਾ ਚੱਡੋ ਹੋਣਾ ਪੈਂਦਾ। ਅੱਛਾ ਇਹ ਹੁਣ ਬਾਬਾ ਜੀ ਨੇ ਸਾਨੂੰ ਗੱਲਾਂ ਬਣਾ ਕੇ ਦਿਖਾਣਗੇ, ਗੱਲਾਂ ਜਿਹਦੇ ਵਿੱਚ ਪੈਸੇ ਪਾਈਦੇ ਆ। ਵਾਹ ਜੀ ਵਾਹ। ਇਹ ਮੇਰਾ ਤੇ ਦਿਲ ਕਰਦਾ ਬਾਬਾ ਜੀ ਮੈਂ ਵੀ ਆਹੀ ਕੰਮ ਸਿੱਖ ਲਵਾਂ। ਇਹ ਕਿੱਡਾ ਸੋਹਣੇ ਤਰੀਕੇ ਨਾਲ ਬਣਾਉਂਦੇ ਮਾਸ਼ਾਅੱਲਾ। ਇਹ ਬਾਬਾ ਕਿੰਨੀ ਕੁ ਦੇਰ ਵਿੱਚ ਕੰਮ ਸਿੱਖ ਲੈਂਦਾ ਬੰਦਾ ਜੇ ਜਿਹਨੇ ਸਿੱਖਣਾ ਹੋਵੇ? ਸਾਰੀ ਉਮਰ ਹੀ ਲੱਗ ਜਾਣੀ ਹੈ। ਸਹੀ ਗੱਲ ਆ। ਇਹ ਵੇਖਣ 'ਚ ਕੰਮ ਬੜਾ ਸੌਖਾ ਲੱਗਦਾ ਪਰ ਬੜੀ ਮਿਹਨਤ ਵਾਲਾ ਕੰਮ ਆ। ਦੁਨੀਆ ਸਾਡੇ ਪੋਤੇ ਨੱਠ ਗਏ ਕੰਮ ਛੱਡ ਕੇ, ਬੰਦੇ ਤੁਰ ਗਏ ਕਬਰਾਂ ਨੂੰ ਕੰਮ ਛੱਡ ਕੇ, ਇਹਨੂੰ ਹੱਥ ਨਹੀਂ ਕੋਈ ਪਾਉਂਦਾ ਹੈਗਾ। ਕੰਮ ਬਹੁਤ ਔਂਤਰਾ ਬੜਾ ਔਖਾ ਕੰਮ ਹੈ। ਬੜੀ ਮਿਹਨਤ ਵਾਲਾ ਕੰਮ ਆ ਜੀ। ਹਾਂਜੀ ਜੇ ਤਾਂ ਮਿੱਟੀ ਸਹੀ ਮਾਰ ਹੋ ਗਈ ਤਾਂ ਭਾਂਡਾ ਬਣ ਗਿਆ। ਜੇ ਮਿੱਟੀ ਸਹੀ ਮਲੀ ਇਹ ਗੱਲਾ ਤਿਆਰ ਹੋ ਗਿਆ ਤੇ ਇਹ ਹੁਣ ਬਾਬਾ ਜੀ ਨਾ ਇਹਨੂੰ ਧਾਗੇ ਨਾਲ ਕੱਟਣ ਲੱਗੇ ਜੇ। ਇਹ ਲਓ ਜੀ ਇਹ ਗੱਲਾ ਵੀ ਤਿਆਰ ਹੋ ਗਿਆ। ਛੋਟਾ ਜਿਹਾ ਗੱਲਾ ਕਿੱਡਾ ਸੋਹਣਾ ਲੱਗਦਾ ਪਿਆ ਜੇ। ਤੇ ਇਹਦੇ ਵਿੱਚ ਸਰਾਖ ਨਹੀਂ ਕਰਨਾ ਬਾਬਾ ਜੀ? ਬੱਚੇ ਹੀ ਕਰਨਾ ਹੈ। ਬੱਚੇ ਦਾ ਫੇਰ ਕਰਨਾ ਹੈ। ਅੱਛਾ ਜਦੋਂ ਜ਼ਰਾ ਯਾਨੀ ਕਿ ਹੁਣ ਕੱਢੇ ਚਿੱਬ ਪਾਈ ਜਾਣ। ਅੱਛਾ ਥੋੜੇ ਖੁਸ਼ਕ ਜਦੋਂ ਹੋ ਜਾਏਗਾ ਹਾਂ ਫੇਰ ਕੱਚੇ ਨੂੰ ਕਰ ਦੇਣਾ ਹੈ। ਅੱਛਾ ਜਦੋਂ ਖੁਸ਼ਕ ਹੋ ਗਏ ਨਾ ਇਹ ਕੱਢ ਦੇਣਾ ਹੈ ਫਿਰ। ਇਹ ਹੁਣ ਅੱਜ ਕੱਲ੍ਹ ਬਾਬੇ ਕਿੰਨੇ ਕੁ ਲੋਕੀ ਇਸਤੇਮਾਲ ਕਰਦੇ ਨੇ ਮਿੱਟੀ ਦੇ ਬਰਤਨ? ਜ਼ਿਆਦਾਤਰ ਮੈਂ ਹੁਣ ਉਹੀ ਕਰਦੇ ਨੇ, ਦੂਜੇ ਭਾਂਡੇ ਵਾਲ ਹੋ ਗਏ ਨੇ। ਭਾਂਡੇ ਵਾਲੇ ਹੋ ਗਏ ਹੁਣ। ਡਾਕਟਰ ਜਿਹੜੇ ਹੈਗੇ ਨਾ ਉਹ ਕਹਿੰਦੇ ਮਿੱਟੀ ਦੇ ਭਾਂਡੇ ਖਾਓ, ਜਿਹੜੇ ਪੱਕੇ ਭਾਂਡੇ ਸਰੀਰ ਦੇ ਆ ਇਹ ਦੁਨੀਆ ਤੁਰੀ ਜਾਂਦੀ ਹੈ, ਕਮਜ਼ੋਰ ਕਰਦੇ ਤੇ ਮਿੱਟੀ ਦੇ ਭਾਂਡੇ 'ਚ ਖਾਓ ਰੋਟੀ। ਸਹੀ ਅੱਗੇ ਖਾਂਦੇ ਤੇ ਤਕੜੇ ਤੇ, ਜਿੱਦਾਂ ਦਾ ਸਰੀਰ ਤੁਰ ਪਿਆ ਨਾ ਦੁਨੀਆ ਵੀ ਬਹੁਤ ਤੁਰ ਗਈ ਹੈ ਕਬਰਾਂ ਨੂੰ। ਹਾਂਜੀ ਯਾਨੀ ਜਿੰਨਾ ਯਾਨੀ ਮਿੱਟੀ ਤੋਂ ਲੋਕੀ ਦੂਰ ਹੋਏ ਆ ਓਨਾ ਹੀ ਯਾਨੀ ਕਿ ਉਹ ਬਿਮਾਰੀਆਂ ਵਾਲ ਹੋ ਗਏ ਆ। ਹੋ ਗਈਆਂ। ਇਹ ਸਾਡਾ ਭਾਂਡਾ ਜਿਹਦਾ ਵਿਕਦਾ ਉਹਨੇ ਜ਼ਮਾਨਿਆਂ 'ਚ। ਹੁਣ ਜੇ ਡਾਕਟਰ ਨੇ ਕਿਹਾ ਭਾਈ ਮਿੱਟੀ ਦੇ ਭਾਂਡੇ ਦੀ ਕਿਨਾਰੀ ਬਣਾਓ, ਖਾਓ, ਘੜਿਆਂ 'ਚ ਪਾਓ ਪਾਣੀ, ਪਿਆਲੇ ਲਿਆਓ। ਹੁਣ ਕੰਮ ਕਰਨ ਤੋਂ ਬਾਅਦ ਬਾਬਾ ਜੀ ਨਾਲ ਹੱਥ ਧੋ ਰਹੇ ਆ।
ਅੱਛਾ ਬਾਬੇ, ਜਦੋਂ ਐ ਹੁਣ ਅਸੀਂ ਕੱਚੀ ਮਿੱਟੀ ਦੇ ਭਾਂਡੇ ਤਿਆਰ ਕਰ ਲਏ ਆ, ਇਸ ਤੋਂ ਬਾਅਦ ਹੁਣ ਇਹਨਾਂ ਨੂੰ ਪਕਾਉਣ ਦਾ ਕਿਸ ਤਰ੍ਹਾਂ ਕੀ ਤਰੀਕਾਕਾਰ ਹੁੰਦਾ ਵਾ? ਹਾਂਜੀ, ਇਹ ਜਿਸ ਵੇਲੇ ਸੁੱਕ ਗਏ ਨਾ, ਇਹ 500-400 ਹੋ ਗਏ, ਚਿਲਮ ਹੋ ਗਈ ਸਾਡੇ ਕੋਲ। ਅਸੀਂ ਫਿਰ ਟੋਆ ਪੱਟ ਲੈਣਾ ਚੌੜਾ ਜਿਹਾ ਨਾ, ਕੜਾਹਾ ਹੁੰਦਾ ਆ ਰਸ ਕਾਲਣੀ ਵਾਲਾ, ਆਹ ਗੁੜ ਦਾ ਗੁੜ ਦਾ, ਉਹਦੇ ਵਿੱਚ ਬਾਲਣ ਚਿਣ ਲੈਣਾ। ਆ ਚਿਣ ਕੇ ਨਾ ਸਵਾਰ ਕੇ ਆਪਾਂ ਢੇਰੀ ਲਾ ਦੇਣੀ। ਫਿਰ ਆਪਾਂ ਢੇਰੀ ਲਾ ਕੇ ਤੇ ਗੱਬੇ ਜਿਹੜਾ ਨਾ ਕੁੱਜੀਆਂ ਰੱਖ ਕੇ ਨਾ, ਮੋਗਾ ਰੱਖ ਕੇ ਇੱਦਾਂ ਇੱਕ ਇੱਥੇ ਕੁੱਜੀ ਗੱਬੇ ਬਸ ਸੈਂਟਰ ਵਿੱਚ ਉਹ ਪਾਣੀ ਕਰ ਲੈਣ, 3-4 ਹੋ ਜਾਣ। ਉਹਦੇ ਫਿਰ ਨਾਲ ਚਿਲਮਾਂ ਖੜੀਆਂ ਕਰ ਦੇਣੀਆਂ। ਫਿਰ ਖੜੀਆਂ ਕਰ ਜੇ ਹੋ ਗਏ ਨਾ ਵੀ ਹੁਣ ਪੂਰੀ ਆ ਵੀ ਹੋ ਗਈ ਆ, ਫਿਰ ਮਗਰੋਂ ਨਹੀਂ ਬਾਲਣ ਜਿਹੜਾ ਬਚਣਾ ਨਾ ਬੱਖਾਂ ਨੂੰ ਲਾਉਣਾ ਆ। ਥੱਲੇ ਵੀ ਬਾਲਣ ਪਾਥੀਆਂ ਤੇ ਬੱਖਾਂ ਨੂੰ ਵੀ ਪਾਥੀਆਂ ਤੇ ਉੱਪਰ ਵੀ ਪਾਥੀਆਂ। ਪਾਥੀਆਂ ਜਿਹੜੀਆਂ ਗੋਹੇ ਦੀਆਂ ਪਾਥੀਆਂ। ਹਾਂਜੀ, ਫਿਰ ਸੁਆਹ ਭੈਣੀ ਆ, ਸੁਆਹ ਭੈਣ ਕੇ ਫਿਰ ਨਾ ਮਾੜੀ ਨਾਲ ਪਾਥੀਆਂ ਦੇ ਲਾਉਣੀ ਵਾ ਵੀ ਅੱਗ ਤੇਜ਼ ਨਾ ਹੋ ਜਾਏ ਹਵਾ ਨਾਲ। ਫਿਰ ਆਪਾਂ ਲੈ ਤੇ ਭੈਂ ਕੇ ਸਿੱਟਣੀ ਆ, ਫਿਰ ਅੱਗ ਦੇਣੀ ਆ, ਦੇ ਕੇ ਫਿਰ ਨਾ ਬੰਦੋਬਸਤ ਕਰਕੇ ਪੱਕ ਜਾਣੀ ਆ। ਅੱਛਾ, ਉਹ ਕਿੰਨੀ ਕੁ ਦੇਰ ਵਿੱਚ ਪੱਕ ਜਾਂਦੇ ਨੇ ਭਾਂਡੇ? ਪੱਕ ਜਾਂਦੇ ਆ 2 ਵਜੇ ਦੀ ਅੱਗ ਦਿੱਤੀ ਨਾ ਤੇ 6 ਵਜੇ ਤੱਕ ਪੱਕਦੀ ਆ। ਅੱਛਾ, ਯਾਨੀ ਕਿ 2 ਵਜੇ ਤੁਸੀਂ ਲਾਓ ਤੇ ਫਿਰ 6 ਵਜੇ ਤੱਕ ਪੱਕ ਜਾਂਦੇ ਨੇ? 6 ਵਜੇ ਪੱਕ ਜਾਂਦੀ, ਯਾਨੀ ਥੋੜੇ 4-5 ਘੰਟਿਆਂ ਦੇ ਵਿੱਚ। ਹਾਂਜੀ, ਕਿਉਂ ਆਹ ਬਾਲਣ ਵੀ ਫੂਕਣਾ, ਚਿਲਮ ਵੀ ਪੱਕਣੀ ਆ, ਪੱਕ ਕੇ ਤਾਂ ਹੀ ਲੱਭ ਨਿਕਲੂਗੀ ਵਿੱਚੋਂ। ਤੇ ਸਾਰੇ ਭਾਂਡੇ ਸਹੀ ਸਲਾਮਤ ਬਣ ਜਾਂਦੇ ਜਾਂ ਵਿੱਚ ਕੋਈ ਖਰਾਬ ਵੀ ਹੁੰਦੇ? ਖਰਾਬ ਵੀ ਹੋ ਜਾਂਦੇ ਵਿੱਚ। ਅੱਛਾ, ਕੋਈ ਤਿੜਕ ਵੀ ਜਾਂਦੇ ਹੋਣੇ? ਕੋਈ ਬਿੰਗੀ ਹੋ ਜਾਂਦੀ ਆ, ਕੋਈ ਵਿੱਚ ਬੋਡੀ ਵੀ ਹੋ ਜਾਂਦੀ ਆ। ਸਹੀ, ਮਿੱਟੀ ਦੇ ਕੰਮ ਹੋਇਆ ਉਹ ਫਿਰ ਆਇਆ ਭਾਂਡੇ ਜਾਇਆ ਹੀ ਜਾਂਦੇ ਬਸ। ਠੀਕ। ਆ ਬਾਬਾ ਜੀ ਹੁੱਕਾ ਵੀ ਪੀਂਦੇ ਨੇ। ਸਾਰਾ ਇੱਥੇ ਦੇਖ ਲਓ ਤੁਹਾਡੇ ਸਾਹਮਣੇ ਦੇਸੀ ਜਿਹਾ ਮਾਹੌਲ ਆ ਜੀ। ਆ ਇਧਰਲੀ ਪਾਸੇ ਆ ਮਿੱਟੀ ਪਈ ਆ ਜੀ। ਆ ਪਿੱਛੇ ਇੱਕ ਮੱਝ ਬੰਨੀ ਆ। ਬੜਾ ਸੋਹਣਾ ਜੀ, ਆਪਣਾ ਦੇਸੀ ਮਾਹੌਲ 'ਚ ਰਹਿੰਦੇ ਨੇ, ਮਿੱਟੀ ਦੇ ਨਾਲ ਜੁੜੇ ਹੋਏ ਨੇ ਤੇ ਮਿੱਟੀ ਦੇ ਨਾਲ ਜੁੜ ਕੇ ਤੇ ਇਹਨਾਂ ਦੀ ਮਾਸ਼ਾਅੱਲਾ ਸਿਹਤ ਦਾ ਵੀ ਇਹੀ ਰਾਜ਼ ਆ ਕਿ ਅੱਜ ਕੱਲ੍ਹ ਲੋਕ ਇਹਨਾਂ ਦੇ ਸਟੀਲ ਦੇ ਭਾਂਡੇ ਇਸਤੇਮਾਲ ਕਰਦੇ, ਸਿਲਵਰ ਦੇ ਕਰਦੇ ਇਸਤੇਮਾਲ, ਤੇ ਦੂਜੇ ਸਾਰੇ ਕੁਝ ਛੱਡ ਗਏ ਆ ਤੇ ਲੋਕੀ ਫਿਰ ਬਹੁਤ ਬਿਮਾਰ ਵੀ ਰਹਿੰਦੇ। ਤੇ ਹੁਣ ਲੋਕੀ ਕੀ ਡਾਕਟਰ ਦੱਸਦੇ ਕਿ ਫਿਰ ਮਿੱਟੀ ਦੇ ਭਾਂਡੇ ਇਸਤੇਮਾਲ ਕਰੋ। ਮਿੱਟੀ ਦੇ ਭਾਂਡੇ 'ਚ ਖਾਓ। ਇਹ ਸਾਨੂੰ ਸਟੀਲ ਦੇ ਭਾਂਡੇ ਜਿਹੜੇ ਕਹਿੰਦੇ ਖਾਂਦੇ ਆ ਹਾਂਡੀਆਂ ਪਰਾਤਾਂ 'ਚ, ਇਹ ਤੁਸੀਂ ਤੁਰੀ ਜਾਂਦੇ ਕਬਰਾਂ ਨੂੰ। ਸਾਰੇ ਡਾਕਟਰ ਇਹੀ ਕਹਿੰਦੇ ਵੀ ਯਾਨੀ ਉਹਨਾਂ 'ਚ ਖਾਣਾ ਤੇ ਨਿਰੀ ਬਿਮਾਰੀ ਆ ਜੀ। ਜਿੱਦਾਂ ਦੇ ਮਿੱਟੀ ਦੇ ਭਾਂਡੇ ਛੱਡੇ ਅਸੀਂ, ਉਦੋਂ ਦੇ ਕੰਮ ਖਤਮ ਹੋਏ, ਬਸ ਜ਼ਿੰਦਗੀ ਵੀ ਥੋੜੀ ਆ, ਇਹ ਖਾਰੀ ਜਾਂਦੀ ਤੈਨੂੰ ਸਟੀਲ। ਅੱਛਾ, ਪਹਿਲਾਂ ਲੋਕੀ ਬਾਬੇ ਜ਼ਿਆਦਾ ਇਸਤੇਮਾਲ ਕਰਦੇ ਸੀ? ਮੈਂ ਕਹਿੰਦਾ 4-4 5-5 10-10 ਘੜੇ ਹੁੰਦੇ ਤੇ ਘਰ ਦੇ ਲੱਗੇ, 5-5 4-4 ਤੈਨੂੰ ਹਰ ਚੀਜ਼ 100 ਭਾਂਡਾ ਹੁੰਦਾ ਇਕੱਲੇ। ਪਹਿਲੇ ਤੁਹਾਡਾ ਕੰਮ ਵੀ ਜ਼ਿਆਦਾ ਹੋਣਾ ਵਾ? ਹਾਂਜੀ, ਸਾਡਾ ਕੰਮ ਬਹੁਤ ਜ਼ਿਆਦਾ, ਬੜਾ ਭਾਂਡਾ ਵੇਖਣਾ ਇੱਥੇ ਪਿੰਡਾਂ 'ਚ ਬੜੇ ਵੇਖਣੇ, ਲੋਕਾਂ ਬੜੇ ਲੈਣੇ ਤੈਨੂੰ ਮੈਂ ਸਾਂ। ਅੱਛਾ, ਬਸ ਜਿੱਦਾਂ ਦਾ ਸਟੀਲ ਚੱਲ ਪਿਆ ਤੇ ਬਸ ਸਾਡਾ ਹੁਣ ਦੀਵਾ ਅਗਲੇ ਕਹਿੰਦੇ ਦੀਵੇ ਕਾਹਨੂੰ ਜਾਲਦੇ ਆ, ਬਹੁਤ ਘੱਟ ਯਾਨੀ ਕਿ ਲੋਕੀ ਇਸਤੇਮਾਲ ਕਰਦੇ ਆ। ਮੈਂ ਪੁੱਛਿਆ ਹੀ ਕੋਈ ਨਹੀਂ ਹੈਗਾ। ਹੁਣ ਜੇ ਡਾਕਟਰ ਨੇ ਦਵਾਈ ਪਾਈ ਨਾ, ਜੇ ਕੋਈ ਦਵਾ ਲੈਣ ਜਾਂਦਾ ਆ, ਹੁਣ ਕਹਿੰਦੇ ਭਾਈ ਮਿੱਟੀ ਦੇ ਭਾਂਡੇ 'ਚ ਖਾਓ, ਇਹ ਬਿਮਾਰੀ ਵੱਧੀ ਜਾਂਦੀ ਆ। ਇਹ ਤਾਂ ਦੁਕਾਨਾਂ ਲੱਗੀ ਆ। ਘੜੇ ਦਾ ਪਾਣੀ ਦਾ ਸਵਾਦ ਵੀ ਬੜਾ ਹੁੰਦਾ। ਹਾਂ, ਉਹ ਸਵਾਦ ਹੋਣਾ ਹੀ ਆ। ਜਿਹੜਾ ਫਰਿੱਜ ਦਾ ਪਾਣੀ ਤੁਸੀਂ ਪੀ ਲਓ ਤੇ ਘੜੇ ਦਾ ਪੀ ਲਓ, ਤੁਹਾਨੂੰ ਆਪੇ ਹੀ ਫਰਕ ਲੱਗੇਗਾ। ਫਰਕ ਲੱਗਣੀ ਜੀ। ਸਾਹਮਣੇ ਘੜੇ ਦਾ ਪਾਣੀ, ਮਿੱਟੀ ਦਾ ਪਾਣੀ ਠੰਡਾ ਠਾਰ ਆ, ਜਿਗਰ ਦੀ ਗਰਮੀ ਚੱਕ ਦੇਣੀ ਆ। ਜਿਹੜਾ ਫਰਿੱਜ ਦਾ ਪਾਣੀ ਹੈ ਬਰਫਾ ਹੈ, ਇਹ ਨਹੀਂ ਸਹੀ ਹੈਗਾ, ਇਹ ਗਲੇ ਪਕਾਉਂਦੀ ਹੈ। ਹਾਂਜੀ, ਮੈਂ ਘੋੜਿਆਂ ਵਰਗੇ ਕੋਈ ਨਹੀਂ ਚਾਹੇ। ਹੁਣ ਤਾਂ ਕਬਰਸਤਾਨ ਬਹੁਤ ਭਰ ਗਏ ਆ। ਮਿੱਟੀ ਦੇ ਭਾਂਡਿਆਂ 'ਚ ਹਾਂਡੀ ਪੱਕਦੀ, ਮਿੱਟੀ ਦੀ ਹਾਂਡੀ ਦੇ ਵਿੱਚ ਲੋਕੀ ਆਪਣਾ ਸਾਲਨ ਪਕਾਉਂਦੇ ਸੀ ਤੇ ਮਿੱਟੀ ਦੇ ਪਿਆਲੇ 'ਚ ਪਾਣੀ ਪੀਂਦੇ ਹੁੰਦੇ ਸਨ। ਤੇ ਘੜਾ ਸੀ, ਉਹ ਵੀ ਉਹਦੇ 'ਚ ਪਾਣੀ ਹੁੰਦਾ ਸੀ, ਬੜਾ ਸੋਹਣਾ ਪਾਣੀ ਉਹ ਪੀਂਦੇ ਸੀ। ਝੀਰ ਪਾਣੀ ਭਰਦੇ ਹੁੰਦੇ ਤੇ ਘੜਿਆਂ ਵਿੱਚ, ਝੀਰ ਲੱਗੇ ਤੇ ਪਾਣੀ ਝੀਰ। ਅੱਛਾ, ਹੁਣ ਝੀਰ ਕੋਈ ਨਹੀਂ ਹੈਗਾ, ਹੁਣ ਘੱਟ ਟੂਟੀਆਂ ਲੱਗੀਆਂ ਤਹਿਸੀਲ ਦੇ ਭਾਂਡੇ। ਜਿਹੜਾ ਯਾਨੀ ਕਿ ਮਸ਼ਕਾਂ 'ਚ ਪਾਣੀ ਪਾ ਕੇ ਜਾਂਦੇ ਹੁੰਦੇ ਸੀ ਲੋਕੀ। ਹਾਂਜੀ, ਉਹ ਲੋਕਾਂ ਦੇ ਘੜਿਆਂ 'ਚ ਪਾਉਂਦੇ ਤੇ ਪਾਣੀ ਜਦ ਰੋਜ਼ 'ਚ ਬੰਦੇ। ਹੁਣ ਜਿੱਦਾਂ ਦੇ ਸਰੀਰ ਲੱਗ ਪਿਆ ਖਾਣ, ਬੰਦੇ ਖਰੀ ਜਾਂਦੇ। ਸ਼ੂਗਰ ਤਾਂ ਹੀ ਲੱਗੀ ਆ ਕਿ ਪਹਿਲਾਂ ਕਿਸੇ ਨੂੰ ਸ਼ੂਗਰ ਸਾਇਦ ਸੀ ਆਏ ਨਾ 5-6 ਸਾਲ 7 ਸਾਲ ਹੋ ਗਏ ਰਹਿੰਦੇ ਨੂੰ, ਘੋੜਿਆਂ ਵਰਗੇ ਦੇ ਲੋਕ ਤੈਨੂੰ ਮਾਸਾਂ। ਜਿੱਦਾਂ ਦੇ ਭਾਂਡੇ ਛੱਡ ਦਿੱਤੇ ਨਾ ਲੋਕਾਂ ਨੇ ਦੇਸੀ, ਉਹਦੇ ਬਿਮਾਰੀ ਜ਼ਿਆਦਾ ਫੈਲ ਗਈ ਆ। ਵਾਕਈ ਬਿਮਾਰੀਆਂ ਫਿਰ ਬਹੁਤੀਆਂ ਫੈਲ ਗਈਆਂ, ਲੱਗ ਗਈਆਂ। ਅੱਗੇ ਹੋਇਆ ਕਿ 2-3 ਮਹੀਨੇ ਕਿਸੇ ਦਾ ਐਲਾਨ ਹੋ ਗਿਆ, ਹੁਣ ਤਾਂ 3-3 4-4 ਦਿਹਾੜੀ ਦੇ ਐਲਾਨ ਹੁੰਦੇ ਆ। ਨਾਲੇ ਪਹਿਲਾਂ ਲੋਕੀ ਦੇਖੋ, ਜਦੋਂ ਹੁਣ ਜਸ਼ਨ ਮਿਲਾਦੁਨ ਨਬੀ ਜਦੋਂ ਮਨਾਉਂਦੇ ਹੁੰਦੇ ਸਨ, ਜਦੋਂ ਮਿੱਟੀ ਦੇ ਦੀਵੇ ਬਾਲਦੇ ਸੀ, ਉਸ ਤੋਂ ਬਾਅਦ ਫਿਰ ਮੋਮਬੱਤੀਆਂ ਆਈਆਂ ਤੇ ਹੁਣ ਉਹ ਲਾਈਟਾਂ ਆ ਗਈਆਂ ਵਾ। ਕਿਉਂਕਿ ਚਾਹੀਦਾ ਇਹ ਆ ਕਿ ਉਹੀ ਦੀਵਿਆਂ 'ਚ ਬਾਲਣ ਲੋਕੀ। ਹਾਂਜੀ, ਨਹੀਂ ਪਿਛਲਾ ਰਿਵਾਜ ਛੱਡੀ ਜਾਂਦੇ ਲੋਕੀ, ਉਹ ਰਿਵਾਜ ਸੋਹਣੇ ਹੁੰਦੇ ਸਨ ਬਹੁਤ। ਇਹ ਹੁਣ ਕੰਮ ਉੱਚਾ ਚੜ੍ਹ ਗਿਆ, ਦੁਨੀਆ ਕੋਲ ਪੈਸਾ ਬਹੁਤਾ ਹੋ ਗਿਆ। ਹਾਂਜੀ, ਹੁਣ ਜਿਹੜਾ ਕੰਮ ਆ ਨਾ ਬਸ ਵਕਤ ਦੀਆਂ ਗੱਲਾਂ। ਹਾਂਜੀ, ਲੇਕਿਨ ਇਹ ਕਿ ਜਿਹੜੇ ਸਮਝਦਾਰ ਲੋਕੀ ਆ ਉਹ ਹਜੇ ਵੀ ਨਹੀਂ ਕਿ ਇਸਤੇਮਾਲ ਕਰਨੇ ਸ਼ੁਰੂ ਉਹਨਾਂ ਨੇ ਕੀਤੇ ਆ। ਹਾਂਜੀ, ਅਸੀਂ ਮਿੱਟੀ ਦੇ ਭਾਂਡਿਆਂ 'ਚ ਖਾਂਦੇ ਆ। ਉਹਦੇ ਘੜਾ, ਉਹਦੀ ਘੜੀ ਪਈ ਪਾਵੇ ਦੇ ਕੋਲ ਆਪਾਂ ਰੱਖਿਆ ਭਾਂਡਾ,
ਸਵੇਰੇ ਪਾ ਲੈਣੀ ਹਾਂਜੀ ਚਾਹ। ਉਹ ਸਾਹਮਣੇ ਮੰਜੀ ਦੇ ਹਾਂ, ਕੋਲ ਮੈਂ ਉਹ ਛੋਟਾ ਜਿਹਾ ਘੜਾ ਪਿਆ ਵਾ। ਮੈਂ ਉਹ ਤੇ ਪਾਣੀ ਪੀਣਾ ਹੈ ਰਾਤ ਨੂੰ ਦਿਨ ਨੂੰ ਅੱਛਾ। ਆਪਣੇ ਕੋਲ ਰੱਖੇ ਆ। ਬੜੀ ਗੱਲ ਹੈ ਜਿਹੜੀ ਜੀ। ਚਾਹ ਲੱਗਣੀ ਮੈਂ ਪਿਆਲਾ ਭਰ ਕੇ ਪੀਣਾ ਸਵੇਰੇ ਹਾਂ। ਨਵਾਂ ਪਾ ਲੈਣਾ ਇੱਥੇ। ਸਹੀ ਹੈ। ਚਲੋ ਹੁਣ ਇਹਦੇ ਨਾਲ ਹੀ ਫਿਰ ਸਾਡੀ ਹੁਣ ਵੀਡੀਓ ਮੁੱਕ ਰਹੀ ਆ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਇਹਦੇ ਨਾਲ ਅਸੀਂ ਹੁਣ ਤੁਹਾਨੂੰ ਤੁਹਾਡੇ ਕੋਲੋਂ ਅਸੀਂ ਹੁਣ ਇਜਾਜ਼ਤ ਚਾਹੁੰਦੇ ਹਾਂ। ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰੀਆ। ਫੀ ਅਮਾਨਿल्लाह, ਅੱਲਾਹ ਹਾਫਿਜ਼, ਪਾਕਿਸਤਾਨ ਜ਼ਿੰਦਾਬਾਦ।